حضرت علی امیر شاہ صاحب آپ کے سامنے خطاب فرما رہے ہیں بآواز بلند سلوات. بابا جی 10 منٹ ٹوٹل بسم اللہ الرحمن الرحیم. بسم اللہ الرحمن الرحیم. اللہم بحق یاسین والقرآن الحکیم وبحق طٰہٰ والقرآن العظیم یا من یقدر علی حوائج السائلین یا من یعلم ما فی الضمیر یا منفس عن المقروبین یا مفرج عن المهمومین یا راحم الشیخ القبیر یا رازق الطفل الصغیر یا من لا یحتاج علی التفسیر صلی علی محمد و آل محمد و اجل ولیک الفرج رحم اللہ آل محمد واسطہ بانیان دی محنت اسائی اپنی بارگاہ قبول و منظور فرما رحم اللہ آل محمد واسطہ ہی بانیان دے مرحومین دے درجات بلند فرما. مالک علی کل شئین قدیر اللہ خصوصاً والد مرحومہ سید تنویر حسین اور بھائی سید میسم تمار اکبر دے درجات بلند فرما. قبر دی منزلاں آسان فرما. جتنے آئے بیٹھے ہیں سب دیاں دلی نیک حاجتاں نو بھی پورا فرما. بیماراں نو صحت عطا فرما. بارہویں آقا دے ظہور استعجیل فرما. دعاواں دی مستجابی واسطے صلوات. اللہم صلی اللہ ہر مجلس دی ابتدا دے اندر ہمیشہ ایک قطعہ پڑھدا رہنا. مجلس میں آئیے بس اتنا رہے خیال مسجد کرے نہ شکوا تیرا حسین سے. مجلس میں آئیے بس اتنا رہے خیال مسجد کرے نہ شکوا تیرا حسین سے. ارے حسین کو نماز سے کچھ اتنا پیار ہے اذان شروع ہوتی ہے اکبر کے نام سے. صلوات علی محمد ذات بڑھ اللہم. لا حول ولا قوة الا بالله العلي العظيم. بسم الله الرحمن الرحيم. صلوات اللهم صل الحمد للہ الذی نور قلوبنا بولایۃ آل محمد صلوات اللہ وسلم وصلاۃ وسلام علی النبی الامی المکی المدنی العربی الکرشی سراج المضی وکوکب دری صاحب الوقار وسکینہ المدفون بارض المدینہ رسول المصدق المصطفی المجد والمحمود احمد محبوب الہ العالمین الذي كان المراج سفرا والبرا ومركبا وسدرة المنتهى منزلا وكعب قوسين وأدنى مقاما وقال كنت نبيا وآدم بين الماء سونی سلام.
वसलातु वसलाम अला सैयदतिल जलीलतिल मखदूमतिल मज़लूमतिल महरूमान हक़े मिरासे अबीहा वसलातु वसलाम अला हुसैन दुनिया का कोई गम ना वेखो फजैल का वक्त नहीं दो जुमले सिर्फ जिक्र मुसाहिब जिन्हें सोनी है की मैं खनई जान बदार ते जैन बदार ते बेबस बाजार जवा गई शाम दिया वस दिया आखन वैन बगी दी अजादारों पत्थर भी मार दिया ना दिया ना अज लला बदले जंगे बदर वाले ते औलाद अली पत्थरां दी बाजार दी बदार अजर कुम अल्लाह स्वैगमे हुसैन दुनिया का कोई गम ना वेखो बस बड़ी जल्दी दे नाल किबला तशरीफ ले आए इंज आखा उथ आ खड़ी जिथे आवण दे लायक ना हो अजर कुम अल्लाह मिट्टियां ते बह के रोवण वाली कौम रोवना होवे तो इतने काफ़ी है सोचया कर ज़ैनब ते बाजार अजरकुम अल्लाह उस दरवाजे ते आखड़ी जिस दरवाजे नू तारीख दे विच बाबुल हलब आदे पहले नायदा बाबुल हलब आई उलमा तशरीफ फरमायन मकतल दे उलमा ने लिखिया कई घंटे खड़ी रही अली दी शरीफ दी 15 अजाना इख्तलाफ है उलमा दे अंदर कोई आंदे 5 अजाना सुनिया कोई आंदे 15 अजाना शरफा रोमड़ा होवे ता इतने ही काफ़ी है सोचा कर एक लाज़ ही खड़ रही है खड़ी त रही है ना अली दी शरीफ अजरकुम अल्लाह अजरकुम अल्लाह सवाए गमे हुसैन दुनिया का कोई गम ना वेखो बिटियां दे बह के रोवण वाली कौम रोंदी उस वेले बहु आई जिस वेले मुअज्जन अजान देंदे हन जै वेले मुअज्जन आख्या ना अल्लाह अकबर आसमान आले पास वेख के आंदी आई तेरी तौहीद बचावण दी खातर मैं रस्सियां पाईया बिस्मिल्लाह करां तेरी तौहीद बचावण दी खातर मैं रस्सियां पाईया मुअज्जन आख्या अशहादु अल्लाह इलाहा इल्लल्लाह बीबी आंदी है मैं चादर लुटा के गवाही देनी हां तेरा शरीक कोई नहीं शरीफा दा मुकाणी जिस वेले मुअज्जन आदिया ना अशहादु अन्ना मुहम्मद रसूलुल्लाह उस वेले आंदी बचड़ा सजाद वंजना यजीद कोल पुछ जिहदे अजाना च ना पए हुंदे ने ओ सजाद तेरा ना नहीं या मैं उजड़ी ज़ैनब दा ना है अजरकुम अल्लाह अजरकुम अल्लाह सोएगा में हुसैन दुनिया दा कोई गम ना वेखो बस शरीफो त्रै दिहाड़े त्रीजी दिहाड़ डिगर दा वेला मकतल दे उलमाए करवाई ते लिख देन यजीद दे महल दे अंदरों एक औरत बाहर आई जेदा फाखरा लबास कनीजा नाल मिट्टियां ते बह के रोवण वाली कौम मेरिया सैणा मिट्टी तो बह के रोंदियां पईयां हन मेरी सैण अली दी वड्डी धी डिठ है फरमाया
ਬੀਬੀਆਂ ਵੇਖੋ ਨਾ ਇਹ ਸਾਹਮਣੇ ਕੌਣ ਪਈ ਆਉਂਦੀ ਹੈ। ਅਜਰ ਹੁਕਮ ਅਲੱਲਾ ਜਿਹੜੇ ਸਮਝ ਗਏ ਸ਼ਰਫਾ ਦਾ ਮੁਕਾਣੀ ਮੇਰੀ ਸੈਣ ਕਲਸੂਮ ਰੋ ਕੇ ਆਉਂਦੀ ਹੈ ਬਹਿਣ ਜ਼ੈਨਬ ਇਹ ਤਾਂ ਉਹ ਕਨੀਜ਼ ਹੈ ਜਿਹੜੀ ਮਦੀਨੇ ਸਾਡੇ ਘਰ ਨੌਕਰਾਣੀ ਰਹੀ ਹੈ। ਅਜਰ ਹੁਕਮ ਅਲੱਲਾ ਅਜਰ ਹੁਕਮ ਅਲੱਲਾ ਫਰਮਾਇਆ ਸਰ ਝੁਕਾ ਲਓ ਸਾਨੂੰ ਇਸ ਹਾਲ 'ਚੋਂ ਵੇਖੇ ਨਹੀਂ ਹਿੰਦਾ ਯਜ਼ੀਦ ਦੀ ਬੀਵੀ ਹੈ ਨਾ ਹਿੰਦੇ ਵਸਦੇ ਵੇਲੇ ਮੇਰੀ ਸੈਣ ਦੀ ਨੌਕਰਾਨੀ ਰਹੀ ਹੈ ਮਦੀਨੇ ਰਹੀ ਆਜ਼ਾਦਰ ਉਹ ਕਨੀਜ਼ਾਂ ਕੁਰਸੀ ਚਾਹੀ ਹੋਈ ਹੈ ਬੜੀ ਜਲਦੀ ਕਰ ਰਿਹਾ ਕੁਰਸੀ ਚਾਹੀਏ ਇਹ ਟੁਰੀ ਹੁਦਾਈ ਹੈ ਮੇਰੇ ਜੁਮਲੇ ਨਹੀਂ ਇਹ ਖਤੀਬ ਦੇ ਜੁਮਲੇ ਉਹ ਪੜ੍ਹਦੇ ਪਏ ਹਨ ਉਦਾਈ ਟੁਰੀਆਂ ਜਿਹਦੇ ਕੁਰਾਨ ਨਾਤਕ ਦੀਆਂ ਆਯਾਤ ਬਗੈਰ ਗਲਾਫਾਂ ਦੇ ਮਿੱਟੀ 'ਤੇ ਬਹਿ ਕੇ ਰੋਂਦੀਆਂ ਪਈਆਂ ਹਨ ਆਜ਼ਾਦਰ ਉਹ ਇਹਨਾਂ ਕੁਰਸੀ ਉੱਥੇ ਲਾਈਏ ਜਿੱਥੇ ਅਲੀ ਦੀ ਵੱਡੀ ਧੀ ਬੈਠੀ ਆਈ ਕੁਰਸੀ ਤੋਂ ਬਹਿ ਕੇ ਮੋਢੇ 'ਤੇ ਹੱਥ ਰੱਖ ਕੇ ਆਉਂਦੀ ਹੈ ਕਾਇਦਨ ਸਰ ਚਾਹ ਮੈਂ ਤੈਨੂੰ ਮਿਲਣ ਆਈ ਹਾਂ ਅਜਰ ਹੁਕਮ ਅਲੱਲਾ ਬੜਾ ਔਖਾ ਸਰ ਚਾਇਆ ਅਲੀ ਦੀ ਸ਼ਰੀਫ ਦੀ ਆਜ਼ਾਦਾ ਰੋਹਿੰਦਾ ਪੁੱਛਦੀ ਹੈ ਮੈਂ ਨਈ ਅਲ ਬਲਾਦ ਅੰਤੁਨਾ ਯਾ ਉਸਾਰਾ ਉਹ ਕਾਇਦਨ ਬੀਬੀ ਤੇਰਾ ਵਤਨ ਕਿਹੜਾ ਹੈ ਮੇਰੀ ਸੈਣ ਰੋ ਕੇ ਆਉਂਦੀ ਹੈ ਮੇਰਾ ਵਤਨ ਮਦੀਨਾ ਸ਼ਰਫਾ ਦਾ ਮਜਮਾ ਮਦੀਨੇ ਦਾ ਨਾਮ ਆਇਆ ਹੈ ਮੱਥੇ 'ਤੇ ਹੱਥ ਰੱਖ ਕੇ ਆਉਂਦੀ ਹੈ ਅਸਲਾਮ ਵਾਲਾ ਸਾਕੇ ਨਿਹਾ ਅਗਰ ਤੇਰਾ ਘਰ ਮਦੀਨੇ ਤੇ ਵੱਧ ਮੇਰਾ ਸਲਾਮ ਹੋਵੇ ਅਜਰ ਹੁਕਮ ਅਲੱਲਾ ਅਜਰ ਹੁਕਮ ਅਲੱਲਾ ਆਜ਼ਾਦਾਰੋ ਮੇਰੀ ਸੈਣ ਆਉਂਦੀ ਹੈ ਹਿੰਦਾ ਕਿਉਂ ਪਈ ਸਲਾਮ ਕਰਨੀ ਹੈ ਆਉਂਦੀ ਹੈ ਮੈਂ 2 ਸਾਲ ਮਦੀਨੇ ਅਲੀ ਦੀ ਧੀ ਦੇ ਘਰ ਨੌਕਰਾਨੀ ਬਣ ਕੇ ਰਹੀ ਹਾਂ ਮਿੱਟੀਆਂ ਤੋਂ ਬਹਿ ਕੇ ਰੋਣ ਵਾਲੀ ਕੌਮ ਪਹਿਲੇ ਕੁਰਸੀ 'ਤੇ ਬੈਠੀ ਆਈ ਹੁਣ ਕੁਰਸੀ ਛੋੜ ਦਿੱਤੀ ਮਿੱਟੀ 'ਤੇ ਬਹਿ ਗਈ ਹੈ ਮੇਰੀ ਸੈਣ ਆਉਂਦੀ ਹੈ ਹਿੰਦਾ ਕੁਰਸੀ 'ਤੇ ਬਹੁ ਤੂੰ ਸ਼ਾਮ ਦੀ ਮਲਕੇ ਮੈਂ ਸ਼ਾਮ ਦੀ ਕੈਦਣਾ ਤੂੰ ਹਾਕਮ ਦੀ ਜੋਜੇ ਹੋ ਸਕਦੇ ਤੇਰੇ ਹਸ਼ੌਰ ਨੂੰ ਪਤਾ ਲੱਗੇ ਉਹ ਜ਼ੁਲਮ ਵਧਾਵੇ ਮੇਰੇ ਯਤੀਮ ਦੀ ਕੰਡ ਬਹੁਤ ਜ਼ਖਮੀ ਏ ਬਸ ਸ਼ਰੀਫੋ ਬੜੀ ਜਲਦੀ ਨਾਲ ਅਵੈਨ ਕਰਨਾ ਚਾਹੁੰਦਾ ਆਜ਼ਾਦਾਰੋ ਬੀਬੀ ਆਉਂਦੀ ਹੈ ਨਹੀਂ ਤੇਰਾ ਘਰ ਮਦੀਨੇ ਜਬ ਤੱਕ ਨਾ ਪਤਾ ਮੈਂ ਕੁਰਸੀ 'ਤੇ ਬੈਠੀ ਹਾਂ ਮੇਰੀ ਮੁਰਸ਼ਜ਼ਾਦੀ ਵੀ ਮਦੀਨੇ ਦੇ ਰਹਿਣ ਵਾਲੀ ਏ ਹੋ ਸਕਦਾ ਉਹਨੂੰ ਪਤਾ ਲੱਗੇ ਉਹ ਮੇਰੇ 'ਤੇ ਨਾਰਾਜ਼ ਹੋਵੇ ਹਿੰਦਾ ਮੇਰੇ ਸ਼ਹਿਰ ਦੀ ਵਸਦੀ ਮਿੱਟੀ 'ਤੇ ਬੈਠੀ ਰਹੀ ਹੈ ਤੂੰ ਕੁਰਸੀ 'ਤੇ ਬੈਠੀ ਰਹੀ ਹੈ ਅਜਰ ਹੁਕਮ ਅਲੱਲਾ ਸੋਏ ਗਮੇ ਹੁਸੈਨ ਦੁਨੀਆਂ ਦਾ ਕੋਈ ਗਮ ਨਾ ਵੇਖੋ ਆਜ਼ਾਦਾਰੋ ਹਿੰਦਾ ਆਉਂਦੀ ਹੈ ਕੈਦਣ ਬੀਬੀ ਤੂੰ ਆਉਂਦੀ ਹੈ ਮੈਂ ਮਦੀਨੇ ਦੇ ਰਹਿਣ ਵਾਲੀ ਹਾਂ ਮੈਂ ਕੁਝ ਸਵਾਲ ਕਰਾਂ ਮੈਨੂੰ ਜਵਾਬ ਦੇ ਸੈਂ ਮੇਰੀ ਸੈਣ ਆਉਂਦੀ ਹੈ ਪੁੱਛ ਕਿਆ ਪੁੱਛਣਾ ਚਾਹੁੰਦੀ ਹੈ ਅਜ਼ਾਦਾ ਰੋਇੰਦਾ ਆਉਂਦੀ ਹੈ ਕੈਦਣ ਬੀਬੀ ਆ ਤਾਰਿਫੀਨਾ ਅਮੀਰ ਅਲ ਮੁਮਿਨੀਨ ਕੈਦਣ ਬੀਬੀ ਤੂੰ ਆਉਂਦੀ ਹੈ ਮੇਰਾ ਘਰ ਮਦੀਨੇ ਮੈਨੂੰ ਦੱਸਾ ਮੇਰੇ ਮੌਲਾ ਅਲੀ ਨੂੰ ਜਾਣਦੀ ਹੈ ਅਜ਼ਾਦਾ ਰੋ ਤੁਸੀਂ ਸੁਣ ਕੇ ਰੋਂਦੇ ਹੋ ਅਲੀ ਦੀ ਧੀ ਨਾ ਰੋਂਦੀ ਹੋ ਸੀ ਰੋ ਕੇ ਆਉਂਦੀ ਹੈ ਇੰਦਾ ਜਿਵੇਂ ਮੈਂ ਜਾਣਦੀ ਹਾਂ ਹਰ ਕੋਈ ਜਾਣਿਆ ਮੈਂ ਬਾਜ਼ਾਰ ਨਾ ਆਵਾ ਆਜ਼ਾਦਾਰੋ ਆਉਂਦੀ ਹੈ ਕੈਦਣ ਬੀਬੀ ਜੇ ਮੌਲਾ ਅਲੀ ਨੂੰ ਜਾਣਦੀ ਹੈ ਵਤ ਦੱਸਾ ਆ ਤਾਰਫੀਨਾ ਹੁਸੈਨ ਇਬਨ ਅਲੀ ਵਤ ਦੱਸਾ ਮੇਰੇ ਮੁਰਸ਼ਦ ਹੁਸੈਨ ਨੂੰ ਜਾਣਦੀ ਹੈ ਜਾਂ ਕੋਈ ਨਾ ਆਜ਼ਾਦਾਰੋ ਹੁਣ ਸਬਰ ਦੇ ਬੰਦ ਟੁੱਟ ਗਏ ਹੱਕਲ ਮਾਰ ਕੇ ਆਉਂਦੀ ਹੈ ਹਿੰਦਾ ਕਿਵੇਂ ਨਾ ਜਾਣਾ ਮੈਂ 70 ਕਦਮ ਤੇ ਦਰਬਾ ਗਿਣਦੀ ਰਹੀ ਹਾਂ ਜਿਹੜੀ ਆਉਂਦੀ ਆਈ ਨਾ ਮਾਰੋ ਇਹਦੇ ਜਵਾਨ ਟੁਰ ਗਏ ਇਹਦੇ ਮਾਣ ਮੁੱਕ ਗਏ ਅਜਰ ਹੁਕਮ ਅਲੱਲਾ ਸੋਏ ਗਮੇ ਹੁਸੈਨ ਦੁਨੀਆਂ ਦੇ ਕਹਿ ਗਮ ਚੋਂ ਨਾ ਰੋਵੋ ਆਜ਼ਾਦਾਰੋ 2 ਸਵਾਲ ਕੀਤੇ ਹਿੰਦਾ ਦੀ ਕੈਦਣ ਬੀਬੀ ਮੈਂ 2 ਸਵਾਲ ਪੁੱਛੇ ਜਿਵੇਂ ਦਿਲ ਆਖੇ ਹੀ ਉਹਨਾਂ ਦਾ ਜਵਾਬ ਦਿੱਤਾ ਹੀ ਹੈ ਮਿੰਨਤ ਬਈ ਕਰਦੀ ਆ ਜਿਹੜਾ ਹੁਣ ਪੁੱਛਦੀ ਪਈ ਆ ਇਹਦਾ ਜਵਾਬ ਹੌਲੇ ਦੇਵੇ ਆਜ਼ਾਦਾਰੋ ਮੇਰੀ ਸੈਣ ਆਉਂਦੀ ਹੈ ਪੁੱਛ ਕਿਆ ਪੁੱਛਣਾ ਚਾਹੁੰਦੀ ਹੈ ਆਜ਼ਾਦਾਰੋ ਹਿੰਦਾ
ਦਾ ਕਰੀਬ ਆ ਕੇ ਆਂਦੀ ਏ ਆ ਤਾਰਫੀਨਾ ਸੈਯਦਾਤੀ ਬਿੰਤੇ ਅਮੀਰ ਅਲ ਮੋਮਿਨੀਨ ਹਿੰਦਾ ਤੂੰ ਹਿੰਦਾ ਪੁੱਛਦੀ ਪਈ ਏ ਕੈਦਣ ਬੀਬੀ ਤੂੰ ਆਨੀ ਏ ਮਦੀਨੇ ਘਰੇ ਮੈਨੂੰ ਦੱਸਾ ਅਲੀ ਦੀ ਵੱਧੀ ਧੀ ਨੂੰ ਜਾਣਦੀ ਏ ਅਦਾਦਾਰੋ ਸਬਰ ਦੇ ਬਾਂਤਰ ਉੱਠ ਗਏ ਮੇਰੀ ਸੈਣ ਆਉਂਦੀ ਏ ਹਿੰਦਾ ਉਹਦਾ ਨਾ ਚਾ ਨਾ ਦਾ ਨਾ ਮਾਇਆ ਦਾਰੇ ਕੰਬਣ ਲੱਗ ਪਈ ਏ ਹਿੰਦਾ ਆਉਂਦੀ ਏ ਕੈਦਣ ਨਾ ਹੋਵੇ ਆ ਮੈਂ ਮੁੱਲ ਪਾਵਾਂ ਬਾਜ਼ਾਰ ਕੁਜਾ ਅਲੀ ਦੀਦੀ ਕੁਜਾ ਅਦਾਦਾਰੋ ਮੇਰੀ ਸੈਣ ਆਉਂਦੀ ਏ ਹਿੰਦਾ ਨਾ ਨਾ ਚਾ ਸੇ ਪਤਾ ਕਿਵੇਂ ਲੱਗ ਸੀ ਏ ਮਿੱਟੀਆਂ ਤੇ ਬਹਿ ਕੇ ਰਵਣ ਵਾਲੀ ਕੌਮ ਕਰੀਬ ਆਈਏ ਕੰਨ ਨਾਲ ਮੂੰਹ ਲਾ ਕੇ ਆਉਂਦੀ ਏ ਕੈਦਣ ਸੁਣ ਕੋਈ ਨਾ ਉਹਦਾ ਨਾਮ ਜ਼ੈਨਬ ਮੇਰੀ ਸੈਣ ਆਉਂਦੀ ਏ ਉਬਾਲੀ ਨੱਥੀ ਜ਼ਰਾ ਸੰਗ ਸੁਝਾੜਾ ਹਾਜ਼ਰ ਰਸੂਲ ਹੁਸੈਨ ਹਾਜ਼ਰ ਰਸੂਲ ਅਲੀ ਅਕਬਰ ਓ ਹੁਸੈਨ ਦੱਸਾ ਰਹੀ ਓ ਅਕਬਰ ਦੱਸਾ ਰਹੀ ਅਦਾਦਾਰੋ ਆਉਂਦੀ ਏ ਮੈਂ ਬੋਲ ਗਈ ਆ ਅੱਲਾ ਦੇ ਨਾਂ ਤੇ ਆਪਣਾ ਤਾਰਫ ਕਰਾ ਤੂੰ ਕੌਣ ਏ ਮੇਰੀ ਸੈਣ ਆਉਂਦੀ ਏ ਆ ਮੇਰੀ ਮਜਬੂਰੀ ਏ ਆਪਣੇ ਹੱਥਾਂ ਨਾਲ ਮੇਰੇ ਚਿਹਰੇ ਤੋਂ ਵਾਲ ਹਟਾ ਸ਼ਰੀਫ ਅਲੀ ਦੀਦੀ ਦੇ ਆਪਣੇ ਹੱਥ ਕੋਈ ਨੈਣ ਉਲਮਾ ਫਰਮੈਂਦੇ ਨਾ ਹੱਥ ਤਾਂ ਪਰ ਮੁਸਲਮਾਨ ਇੰਜ ਵਧੇ ਹੋਏ ਅਜਰੋ ਕਮਾਲ ਲਾਗੇ ਵਧੀਏ ਚਿਹਰੇ ਤੋਂ ਵਾਲ ਹਟਾਏ ਮੇਰੀ ਸੈਣ ਆਉਂਦੀ ਏ ਸੁਜਾਣ ਉਵਾ ਮਦੀਨ ਅਲੀ ਜ਼ੈਨਬ ਮਾਇਆ ਸੁਜਾਣ ਉਵਾ ਅਕਬਰ ਦੀ ਫੁੱਫੀ ਮਾਇਆ ਪਤਾ ਲੱਗਾ ਸੀ ਅਲੀ ਦੀਦੀ ਏ ਇਹ ਤਾਂ ਮੇਰੀ ਮੁਰਸ਼ਦਾਦੀ ਏ ਮੂੰਹ ਤੇ ਮਾਤਮ ਕਰਕੇ ਆਉਂਦੀ ਏ ਅਲੀ ਦੀਦੀ ਉਜੜ ਗਈ ਏ ਫਿਰਾ ਕਿਤੇ ਗਏ ਨੀ ਮੇਰੀ ਸੈਣ ਰੋ ਕੇ ਆਉਂਦੀ ਏ ਨਰਵਾ ਮੇਰੇ ਮੁੱਕ ਗਏ ਮਾਨ ਫਿਰਾਵਾ ਦੇ ਅੱਜ ਰਕਮ ਅਲਲਾ ਆਖਰੀ ਜੁਮਲਾ ਦਵਾ ਪਿਆ ਦੇਣਾ ਅਜ਼ਾਦਾ ਰੋਜੇ ਦਾ ਪਤਾ ਲੱਗਾ ਇਸ ਆਉਂਦੀ ਏ ਅਲੀ ਦੀਦੀ ਨਾ ਪੁੱਛਦੀ ਮਦੀਨੇ ਉਹ ਕਦਾਂ ਟੁਰੀ ਏ ਨਾ ਪੁੱਛਦੀ ਕਰਬਲਾ ਕਦਾਂ ਆਈ ਏ ਨਾ ਪੁੱਛਦੀ ਚਾਦਰ ਕਿਵੇਂ ਲੁੱਟੀ ਤੀ ਆਈ ਬਸ ਇੱਕ ਸਵਾਲ ਦਾ ਜਵਾਬ ਦੇ ਓ ਕਹਿਣ ਗਿਆ ਹਾਈ ਅੱਜ ਦੇ ਚੋਲੇ ਤੇ ਰੱਖ ਗਈ ਆਈ ਅਮਾ ਸ਼ਾਮ ਤੇ ਕੂਫਾ ਕਹਿਣ ਗਈ ਵੀਰ ਅਬਾਸ ਮੇਰੀ ਸੈਣ ਰੋ ਕੇ ਆਉਂਦੀ ਹੈ ਨਰਵਾ ਉਹ ਲਹ ਗਿਆ ਹਾ ਮੈਨੂੰ ਬਾਜ਼ੂ ਅੱਲਾ ਲਾਨਤੁਲਾਹ ਅਲਲ ਕੌਮ ਜ਼ਾਲਮੀਨ